वाहेगुरु जी का खालसा, वाहेगुरु जी की फतह। सतगुरां दी सुपागी गोद विच अथाह प्रेम दे नाल आप जी जुड़ बैठे हो। मौसम कैसा भी होवे, सतगुरां दे प्यार दे विच दूरों नेड़ियों बिना नादा आप जी हाजरियां भरते हो। बड़ी वड्डी किरपा की निशानी है आओ अज दे समय नूं भी सफला बनाइए। पार ब्रह्म परमेश्वर गुरु नानक साहिब जिन्हां दी पावन वार्ता दे विचों आप जी ने सरवण कीता, जदों सतगुरु जी जंगलां दे विच चौपड़ा ला के बह गए, कुछ समय बाद एक खबर राय भोए की तलवंडी सतगुरां के घर परिवार विच पहुंची। पिता कालू जी सुन के बड़े आश्चर्य होए, पहला ते सुन के किसी भी गल ते एतबार ना होया। मन अंतां दा दुखी हो गया, आखिरकार इस खबर की पुष्टि वास्ते सतगुरां दे परम प्यारे मित्र भाई मरदाना जी नूं अपने कोल बुलाया। पिता कल्याण चंद बड़े चिंतित ने, आखण लगे मरदाने हुणे दा सुल्तानपुर लोधी तो जाके खबर लेके आ भी जो सुनते हैं कि यह सच है, रब करे कि सच ना हो। इतों तक आप जी ने पवित्र पावन प्रसंगा का आनंद माणे है। आओ कुछ समा मन व्यक्तियों एकाग्र चित बनाइए, पाओ प्रेम की सांझ, बख्शो आसीस गज बज के आखो जी सतनाम श्री वाहे गुरु साहिब जी, सतनाम श्री वाहे गुरु साहिब जी। दोहरा मरदाने तत्काल सुन, कीन पियानो मान। जिस वेले सतगुरां दे प्यारे मित्र भाई मरदाना जी ने सतगुरु जी दे पिता जी दे पासों सुने भी गुरु नानक साहिब महाराज फकीर बन गए, घर बार छड गए, जाओ पता कर के आओ। भाई मरदाने ने उस वेले आखिया कि सतमुच परताया की तुसी चिंता ना करो, गुरु नानक साहब सच्चे पातशाह बड़े सूझवान ने, बड़े सियाने ने, लोगों का की है लोग ते बड़िया गल्लां करते हैं। तलासा दे के भाई मरदाना की राय भोए की तलवंडी तो पैदल चले, बड़ी छेती दे नाल दिन भर का सफर तय करते हुए संध्या का वेला है, सूरज ढलण वाला है, सुल्तानपुर लोधी आण पहुंचे।
कदम बड़े काले ने, अंदर बहुत चिंता है क्योंकि प्रेम की निशानी है मित्र ते आई विपता अपनी विपता होती है। मैनू नहीं लगता भाई बाला ते भाई मरदाने तो वध कोई गुरु नानक साहिब नूं चाहुंदा होवेगा। सतगुरां दे बचपन दे मित्र ने, साथी भी ने, प्यारे सज्जन भी ने, ते सेवकां दे विचों परम सेवक भी ने। इन्ना कुछ होना कट्ठिया बड़ा औखा है। सेवक कदे मित्र नहीं हुंदा ते मित्र कदे सेवक नहीं बनता, पर सतगुरां दे परम मित्र सिख भी बहुत वड्डे आ, श्रद्धा बहुत वड्डी है। जिथे सतगुरां नाल प्यार है उत्थे भाई मरदाना जी वर्गा कोई मजाकिया भी नहीं। इन्नी जुड़त रखते सी गुरु बाबे नाल, मश्करियां कर लेंदे सी कि प्रेम दीआं निशानियां ने। जिथे प्यार होएगा, प्रेम होएगा, हर प्रकार का मजाक उत्थे चलिया जांदा है, पर उही गल कोई गैर आखदे ते मरन हो जांदा है। गुरु नानक साहब सच्चे पातशाह भी भाई मरदाने के हर बचन नू हासे च लैंदे आ, प्यार च लैंदे आ। अज उही भाई मरदाना की चिंता दे विच डुबे होए सुल्तानपुर लोधी आण पहुंचे ने। नानक जननी जनक मन गुण है अनके अनमान। भाई मरदाना जी दे विदा होने तो बाद सतगुरां दे माता पिता बड़ी चिंता च बैठे आ, अनुमान लाउंदे आ जदों तक किसे खबर की पुष्टि ना होवे। सिर्फ असी लोकां कोलों सुनिया होवे कि इदां नाल साडिया दे होया, उदों तक बंदा अनुमान लाउंदा, अंदाजे लाउंदा, गैस करदा। सतगुरां दे पिता जी अपनी पत्नी कोल बैठे अनुमान ला रहे आ, बड़ी चिंता विच दुबदा दे विच अज ओह डुबे होए ने। जो पई टोटा पयो दर्व को टासो मोदी खाना छड फकीर हो गया हो। अंदाजे आ ना, अनुमान एक्चुअल विच नहीं पता भी जो तुसी सोच रहे हो उहदे तो वध के दुनियावी पद्धर का नुकसान है। सतगुरां दा ते परिवार खेरू खेरू हो गया, ये दुनियावी नुकसान के है, धार्मिक नहीं है, क्योंकि दुनियावी नुकसान का मेरे सतगुरां नूं कोई नुकसान नहीं। दुनिया नूं लगता है कि सतगुरां दे परिवार के दो हिस्से हो गए, पति पत्नी अलग हो गए, ये तो दुनिया वास्ते है, पर गुरु बाबा जी ते अंदरों बेपरवाह ने उन्हां नूं फर्क ही कोई नहीं। कोई आया, कोई गया, कोई छड गया, कोई मिल गया, उते सदा सत करतार दे आनंद च रहिंदे आ। पिता जी अनुमान लाउंदे आ, अपनी पत्नी कोल बैठ के गल्लां करदे ने, कहिंदे होर किहड़ी गल हो सकदी है, घाटा पिया होणा, उह घाटा बर्दाश्त होया नहीं। अत उधार बो दर्ब लटायो हम जानत माता त्रिपता जी आखन लगे, कहते मेरा पुत बड़ा उदार चित है, बड़े दिल वाला है, उन्हें कदे जिंदगी विच घाटा वाधा वेखिया ही नहीं। घाटा वाधा तो वह वेखू ना जिहड़ा अपने लई ते अपने लई जिउंदा है, परोपकारी वह होएगा जिहड़ा जमाने लई जिउंदा है, रब लई जिउंदा है। मां कहती है मेरा पुत बड़ा वड्डा सखी दाता है, दानी है, उन्हें दान दिन रात किया, कदे नहीं सोचिया मैनू बचत की चाहिए है। हो सकता है उस दान पुन दे विच कोई वाध घाट होगी, क्योंकि सतगुर जी जिस मोदी खाने नू चला रहे ने वो सरकार की एक विरासत है, समय की हकूमत, समय का नवाब जो सुल्तानपुर लोधी का है वो अधीन चलता है मोदी खाना, भाव सरकारी भंडार है, वो विच कोई घाटा आ गया हो, किसी ने वध घट कह दिता होना, पुत मेरा फकीर वर्ग है, साधा वर्ग है, दिल विच किसी का रोह नहीं रखता, किसी का भार नहीं रखता। हो सकता है मोदी खाना छो चिंता मुगर हो गया, फकीर वांग ते पहले ही रहिंदा, पर बड़ा बेपरवाह है। बहुत बार मैं सिखवन दीनी
ਧਨ ਨਹਿ ਖੋਏ ਏਕ ਨਹਿ ਕੀਨੇ। ਪਿਤਾ ਜੀ ਰੋ ਕੇ ਆਖਣ ਲੱਗੇ ਭਾਗਾਂ ਵਾਲੀਏ, ਮੈਂ ਤੇ ਬੜੀ ਵਾਰ ਉਹਨੂੰ ਸਿੱਖਿਆ ਦਿੰਦਾ ਸੀ, ਤੂੰ ਆਖਦੀ ਸੀ ਲੜਦਾ ਰਹੂ, ਇਹਨਾਂ ਗੱਲਾਂ ਤੋਂ ਲੜਦਾ ਸੀ। ਮੈਨੂੰ ਪੁੱਤ ਬੁਰਾ ਨਹੀਂ ਸੀ ਲੱਗਦਾ, ਮੈਨੂੰ ਉਹਦੇ ਕਰਮ ਬੁਰੇ ਲੱਗਦੇ ਸੀ ਵੀ ਉਹ ਮਾਇਆ ਨਹੀਂ ਸੰਭਾਲਦਾ, ਮਾਇਆ ਨਾਲ ਪ੍ਰੇਮ ਨਹੀਂ ਕਰਦਾ, ਤੇ ਜੋ ਮੈਂ ਕਹਿੰਦਾ ਸੀ, ਜੋ ਮੈਂ ਸਮਝਾਉਂਦਾ ਸੀ, ਜਿਹੜੀਆਂ ਗੱਲਾਂ ਦਾ ਡਰ ਸੀ, ਵੇਖ ਅੱਜ ਉਹੀ ਹੋ ਗਈ। ਬੜਾ ਸਮਝਾਇਆ ਸੀ ਪਰ ਮੇਰੇ ਸਮਝਾਏ ਦਾ ਉਹ ਗੁੱਸਾ ਕਰਦੇ ਸਨ। ਰਹਿਤ ਦਰਤ ਗਹਿ ਤੇ ਦਿਨ ਰਾਤੇ ਬਣੀ ਬਾਤ ਸੋ ਦੁੱਖ ਦਾਤੇ। ਉਦੋਂ ਤੇ ਮੇਰਾ ਸਮਝਾਉਣਾ ਤੁਹਾਨੂੰ ਵੀ ਕੌੜਾ ਲੱਗਦਾ ਸੀ, ਰਾਏ ਬੁਲਾਰ ਨੂੰ ਵੀ ਚੰਗਾ ਨਹੀਂ ਸੀ ਲੱਗਦਾ, ਤੇ ਅੱਜ ਦੁੱਖ ਵੀ ਤੇ ਤੁਹਾਨੂੰ ਸਾਨੂੰ ਕੱਢਿਆ ਹੋਵੇ। ਅੱਜ ਪਤਾ ਲੱਗਿਆ ਪੁੱਤ ਸਾਡਾ ਫਕੀਰ ਹੋ ਕੇ ਬਹਿ ਗਿਆ, ਘਰੇ ਨਹੀਂ ਜਾਂਦਾ। ਇੱਥੇ ਖਬਰੇ ਆਈ ਹੈ ਵੀ ਸਤਿਗੁਰੂ ਘਰ ਨਹੀਂ ਜਾਂਦੇ, ਤਿੰਨ ਚਾਰ ਮਹੀਨਿਆਂ ਤੋਂ ਬਾਹਰ ਹੀ ਬੈਠੇ ਰਹਿੰਦੇ ਆ। ਮੋਦੀ ਖਾਨਾ ਬਿਲਕੁਲ ਉੱਜੜ ਉੱਜੜ ਗਿਆ, ਲੁੱਟ ਪੁੱਟ ਗਿਆ। ਕਹਿੰਦੇ ਹੁਣ ਦੱਸ ਕੀ ਕਰੀਏ, ਦੁੱਖ ਤੇ ਮਾਪਿਆਂ ਨੂੰ ਹੀ ਆਉਂਦਾ ਨਾ, ਬੱਚਿਆਂ ਨਾਲ ਘਾਟਾ ਵਾਧਾ ਹੋਵੇ, ਬੱਚੇ ਕਹਿਣੇ ਤੋਂ ਬਾਹਰ ਹੋਣ, ਮਾਪੇ ਕਹਿੰਦੇ ਕੋਈ ਗੱਲ ਨਹੀਂ ਜਿੱਤੇ ਜਾਂਦੇ ਜਾਣ ਦਿਓ, ਕੱਲ੍ਹ ਜਦ ਕੋਈ ਨੁਕਸਾਨ ਹੁੰਦਾ ਫਿਰ ਆਪ ਬਹਿ ਬਹਿ ਰੋਂਦੇ ਆ ਵੀ ਕਿਉਂ ਨਹੀਂ ਸਮਝੇ। ਬੜਾ ਸਮਝਾਇਆ ਸੀ ਪਰ ਗੁਰੂ ਸਾਹਿਬ ਬੜੇ ਬੇਪਰਵਾਹ ਨੇ, ਉਹਨਾਂ ਕਦੇ ਮਾਪਿਆਂ ਦਾ ਮੋਹ ਹੀ ਨਹੀਂ ਕੀਤਾ। ਪਿਤਾ ਅੱਜ ਵੀ ਮੋਹ ਵਿੱਚ ਆਏ ਹੋਏ ਦੁਖੀ ਨੇ, ਪਰੇਸ਼ਾਨ ਹਨ, ਚਿੰਤਤ ਹਨ, ਕਹਿੰਦੇ ਮੈਨੂੰ ਸਮਝ ਨਹੀਂ ਆਉਂਦੀ, ਮੈਂ ਕੀ ਕਰਾਂ, ਮੇਰੇ ਸਮਝਾਇਆ ਤੇ ਉਹ ਪਹਿਲਾਂ ਵੀ ਕਦੇ ਨਹੀਂ ਸੀ ਸਮਝਿਆ, ਜਿਹੜਾ ਹੁਣ ਕਿੱਥੋਂ ਸਮਝੂਗਾ। ਮੇਰੇ ਇਸ ਸਮਝਾਉਣ ਕਰਕੇ ਤੇ ਉਹ ਘਰ ਛੱਡ ਗਿਆ ਪਿਤਾ ਦੇ ਬੱਚੇ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਘਰ ਕਿਉਂ ਛੱਡਿਆ ਸੀ? ਰਾਏ ਬੁਲਾਰ ਕਹਿੰਦੇ ਸੀ ਤੇਰਾ ਪਿਤਾ ਗੁੱਸੇ ਵਾਲਾ, ਤੈਨੂੰ ਨਿੱਤ ਝਿੜਕਦਾ, ਨਾਨਕ ਜੀ ਤੁਸੀਂ ਚਲੇ ਜਾਓ, ਭੈਣ ਜੀ ਦੇ ਨਗਰ ਰਹੋ, ਕੰਮ ਸੇ ਕੰਮ ਤੁਹਾਡਾ ਇੱਥੋਂ ਪਰਿਵਾਰ ਦੇ ਤੋਂ ਨਾਤੇ ਦੂਰ ਹੋ ਜਾਣਗੇ, ਫਿਕਰ ਦੂਰ ਹੋ ਜਾਏਗਾ, ਇਹਨਾਂ ਰੋਜ਼ ਕਹਿਣਾ ਪੈਸੇ ਕਮਾ ਕੇ ਲੈ ਕੇ ਆ ਤੁਸੀਂ ਕਮਾਉਣੀ। ਪਰ ਪਿਤਾ ਜੀ ਕਹਿੰਦੇ ਅੱਜ ਦੁੱਖ ਰਾਏ ਬੁਲਾਰ ਨੂੰ ਥੋੜ੍ਹੀ ਹੈ, ਦੁੱਖ ਅੱਜ ਸਾਨੂੰ ਹੈ। ਪਤਾ ਨਹੀਂ ਕੀ ਉਹਦੇ ਦਿਲ ਦਿਮਾਗ ਵਿੱਚ ਚੱਲਦਾ ਹੋਣਾ ਕਿ ਉਹ ਸਭ ਕੁਝ ਛੱਡ ਕੇ ਜੰਗਲਾਂ ਵਿੱਚ ਬੈਠਾ ਏ। ਹੂਰ ਵੀ ਸੂਰ ਔਰ ਸਿਰ ਤੂੰ ਨਹੀਂ ਕਲਪਨਾ ਮਨ ਮੇ ਗੁਣਈ। ਭਾਈ ਬਾਲਾ ਜੀ ਦੱਸਦੇ ਕਹਿੰਦੇ ਐ ਗੁਰੂ ਅੰਗਦ ਦੇ ਮਹਾਰਾਜ, ਸਤਿਗੁਰਾਂ ਦੇ ਪਿਤਾ ਜੀ ਤੜਫਦੇ ਨੇ, ਰੋਂਦੇ ਨੇ, ਬਿਲਕਦੇ ਨੇ, ਕਲਪਦੇ ਨੇ, ਜਦ ਕੁਝ ਵੀ ਸਮਝ ਨਹੀਂ ਆਉਂਦਾ ਰੋ ਰੋ ਕੇ ਚੁੱਪ ਕਰ ਜਾਂਦੇ ਨੇ। ਲੋਕ ਬੜੇ ਦਿਲਾਸੇ ਦਿੰਦੇ ਆ, ਕਲਿਆਣ ਚੰਦ ਜੀ ਰੋਇਆ ਕੀ ਹੋ ਜਾਣਾ, ਅਜੇ ਵੀ ਵਕਤ ਹੈ, ਪੁੱਤ ਨੂੰ ਵਾਪਸ ਮੋੜ ਲਿਆ, ਇੱਥੇ ਲਿਆ ਕੇ ਘਰੇ ਰੱਖ ਲਓ, ਘਾਟਾ ਵਾਧਾ ਛੱਡੋ, ਅੱਖਾਂ ਸਾਹਮਣੇ ਬੈਠਾ ਤੇ ਰਹੂ, ਭਾਵੇਂ ਵਿਹਲਾ ਹੀ ਕਿਉਂ ਨਾ ਹੋਵੇ, ਇਹ ਤੇ ਰਹੂਗਾ ਨਾ ਵੀ ਆਪਣੇ ਪਰਿਵਾਰ ਵਿੱਚ ਬੈਠਾ, ਆਪਣੇ ਘਰ 'ਚ ਬੈਠਾ, ਆਪਣੀ ਪਤਨੀ ਨਾਲ ਹੈ, ਬੱਚਿਆਂ ਨਾਲ ਹੈ, ਆਹ ਤੁਹਾਡੀ ਕਮਾਈ ਨੇ ਤੇ ਤੁਹਾਡੇ ਪੈਸੇ ਦੇ ਲਾਲਚ ਨੇ ਨਾ, ਪੁੱਤ ਨੂੰ ਘਰੋਂ ਦੂਰ ਕਰਦਾ। ਜਦੋਂ ਇਹ ਗੱਲਾਂ ਸੁਣਦੇ ਨੇ ਪਿਤਾ ਰੋ ਪੈਂਦੇ ਆ, ਮੈਂ ਕੀ ਕਰਾਂ, ਮੇਰਾ ਸਮਝਾਇਆ ਤੇ ਪਹਿਲਾਂ ਵੀ ਉਹ ਸਮਝਦੇ ਨਹੀਂ ਸੀ, ਹੁਣ ਕੀ ਸਮਝਣਗੇ, ਅੱਜ ਦੁੱਖ ਸਾਨੂੰ ਇਕੱਠਿਆਂ ਭੁਗਤਣਾ ਪੈਂਦਾ ਏ। ਸੋ ਬਸਰ ਬਿਨ ਅਸਨ ਬਿਤਾਇਓ ਨਹਿ ਕਹਿ ਰਹੇ ਨਾ ਆਨੰਦ ਪਾਇਓ। ਇੱਥੋਂ ਤੱਕ ਘਰ ਦੇ ਹਾਲਾਤ ਸਨ ਮਾਤਾ ਪਿਤਾ ਦੇ, ਸਤਿਗੁਰਾਂ ਦੇ ਪਿਤਾ ਤੇ ਮਾਤਾ ਜੀ ਨੇ ਸਵੇਰ ਤੋਂ ਲੈ ਕੇ ਜਦੋਂ ਦੀ ਖਬਰ ਪਤਾ ਲੱਗੀ ਅਜੇ ਤੱਕ ਰੋਟੀ ਨਹੀਂ ਖਾਧੀ। ਜਿਨ੍ਹਾਂ ਨੂੰ ਪਤਾ ਹੋਵੇ ਸਾਡਾ ਧੀ ਪੁੱਤ ਦੁਖੀ ਆ, ਰੋਟੀ ਕਿੱਥੇ ਲੰਘਦੀ ਹੈ, ਕਿੱਥੇ ਚੰਗੀ ਲੱਗਦੀ ਹੈ। ਬੜਿਆਂ ਨੇ ਸਮਝਾਇਆ ਜੀ, ਬੇਟੀਆਂ ਨੇ, ਸ਼ਰੀਕੇ ਵਾਲਿਆਂ ਨੇ, ਮਿੱਤਰਾਂ ਨੇ, ਪਟਵਾਰੀ ਜੀ ਰੋਟੀ ਨਾਲ ਕੀ ਦੁਸ਼ਮਣੀ ਹੈ, ਖਾਣਾ ਖਾਓ, ਭੋਜਨ ਛਕੋ। ਉਹ ਕਹਿੰਦੇ ਮੇਰੇ ਹਲਕ 'ਚੋਂ ਪਾਣੀ ਨਹੀਂ ਲੰਘਦਾ ਅਤੇ ਮੈਂ ਰੋਟੀ ਕਿੱਥੋਂ ਖਾ ਲਾਂ। ਬੜਾ ਸਮਝਾਉਣ ਦੇ ਬਾਵਜੂਦ ਵੀ ਮਾਪਿਆਂ ਨੇ ਅੱਜ ਰੋਟੀ ਨਹੀਂ ਖਾਧੀ। ਬਾਤ ਕਰਿਓ, ਦੁਖੀ ਅੱਜ ਵਾਲੇ ਵੀ ਬਹੁਤ ਨੇ। ਅੱਜ ਕੱਲ੍ਹ ਦੇ ਦੁੱਖ ਪਤਾ ਕਿਵੇਂ ਹੈ ਜੀ? ਅੱਜ ਕੱਲ੍ਹ ਦਾ ਦੁਖੀ ਬੰਦਾ ਕਦੇ ਨੋਟ ਕਰਿਓ ਕਿੰਨੀ ਵਾਰੀ ਫਰਿੱਜ ਬਹੁਤ ਹੈ। ਅੱਜ ਸਾਡੇ ਸਮੇਂ ਦਾ ਦੁਖੀ ਬੰਦਾ ਕਿੰਨੀ ਵਾਰੀ ਆਰਡਰ ਕਰਦਾ ਹੈ ਖਾਣ ਦੇ, ਕਿੰਨੀ ਵਾਰੀ ਸੌਂਦਾ ਹੈ ਤੇ ਕਿੰਨਾ ਭੋਜਨ ਦਾ ਨੁਕਸਾਨ ਕਰਦਾ। ਸਾਡਾ ਤੇ ਦੁੱਖ ਇਹੋ ਜਿਹਾ, ਅਸੀਂ ਜਿੰਨੇ ਦੁਖੀ ਹੋਵਾਂਗੇ ਸਾਡਾ ਗੁੱਸਾ ਰਸੋਈ ਤੇ ਉਤਰਦਾ ਖੁਸਾ। ਤੇ ਪੁਰਾਣੇ ਸਮੇਂ ਦੇ ਜਿਹੜੇ ਲੋਕ ਸੀ ਨਾ, ਜਿਉਂ ਜਿਉਂ ਦੁੱਖ ਆਉਂਦਾ ਤਿਉਂ ਤਿਉਂ ਭੁੱਖ ਤਿਆਗ ਦਿੰਦੇ ਸੀ।
अज जिन्हें दुखी लोग ने ना दुखी बंदे की निशानी उन्ना डबल होया करता हो 40 किलो भार होना चाहिए 82 किलो ले फरता है 88 किलो ले फरता है क्यों कहते दुखी बड़ा है कहते भाई साहब सेहत देख के नहीं लगता दुखी है दुख के जी नहीं लगता कल ही चरी जाता जो उन्हें लिया भी कौला भर के जो लिया अजकल साढ़े दुख थोड़े जी हुसीन ने पर पुराने समय के जो दुख से वो एक्चुअल दुख से जो दुख आता सी खाना पीना नहीं सी पाता मापिया ने अभी रोटी नहीं खाती जिंदगी का पहला समा ऐसा है कहते रात भुखे प्यासियां टकी है सवेर का वेला होया फिर भी इन्हें कुछ ना खाता सिर्फ पानी पीता है दोहर सुन कर रहे बलर जो और बोध्यो बोह पांत जिस वेले इस खबर का पता राय बलार साहब नूं लगा राय भोई तलवंडी दे जिहड़े राजे ने ना बड़ा प्यार है सतगुरां दे पिता जी दे नाल ते गुरु साहब नाल ते प्यार उन्हां दा सिख ते गुरु है मर्द नूं ते ओह अपने बच्चियां तों वध प्यार करदे सी राय बलार साहब जो लगा ना पता भी अब पटवारी की रोटी नहीं खाती रात बजुर्ग सन राय बुलार साहब चल भी आए कहते वाह पटवारी उन्होंने गलों पिछे दुख मनाई फिरद जड़िया का पहले ही पता सी राय बुलार साहब को दुख नहीं है क्यों वो समझते सी गुरु साहब कौन ने पिता को दुख क्यों है पिता ने पुत तो उम्मीदा लाइया सी आखो सतनाम जिंदगी विच सब तो बंदा वो बद दुखी हो है ते दुखी रहेगा ते दुखी होएगा जिन्हें किसी ना किसी तो कोई उम्मीद रखी है धी पुत हो भैन भरा हो मां बाप हो जिधर उम्मीद रख लोगे होप रख लोगे ना सच्ची तुहाडे तो वड्डा दुखी इस दुनिया ते कोई नहीं ते तुहानू सुखी रब भी नहीं कर सकदा आखो सतनाम लिखा के लै लो उम्मीदां छड़ दिओ जग तो ते दुखी कोई नहीं कर सकदा आसां छड़ दिओ दुनिया दीआं जे धी पुत लई चंगी पढ़ाई कराई है चंगे पैसे लाए आ इनवैसटमेंट ना समझो भी ये ते इन्ना खर्चा करता ते सानू हुण बुढ़ापा से वरके इह बेवकूफी है जे किसी भैण भरा नूं कुछ दिता ते एहसान ना दिता वह भी मैं इहदा इन्ना कीता ते उल्टा मेरा डबल करे जितने उन्हें नहीं करना ना तुहाडा रोंदे फिरोगे कलपते फिरोगे तड़फते फिरोगे अज दुनिया दुखी क्यों आ पुछो कहिंदे जी बच्चियां नूं इन्ने पैसे लाए गहने रखते नौकरी की सारी सैलरी उन्हां ते लगी ओ कहिंदे जी बुलाउंदे नहीं जे बुलाओ तो मूँह वट के लंघ जाते हुण दुख की आ मैनूं ते आस सी कि मैं 30-40 लाख लाता तो करोड़ कमा के दूं अगला 30 रुपए की दुध की थैली की लिया के दिंदा आखो सतनाम ਹੁਣ ਇਕੱਲਾ ਬੈਠਾ ਰਹਿੰਦਾ ਪਾਰਕਾਂ 'ਚ ਕਹਿੰਦਾ ਮੈਂ ਬੜਾ ਪਰੇਸ਼ਾਨ ਹਾਂ ਕਹਿੰਦੇ ਕਿਹਨੇ ਕੀਤਾ ਕਹਿੰਦਾ ਧੀ ਪੁੱਤ ਉਹ ਤਾਂ ਬੁਲਾਉਂਦੇ ਨਹੀਂ ਪਰੇਸ਼ਾਨ ਕਿਉਂ ਹੈ ਉਮੀਦਾਂ ਨਹੀਂ ਕੀਤਾ ਹੋਪ ਲਾਈ ਬੈਠਾ ਸੀ ਰਾਇ ਬੁਲਾਰ ਸਾਹਿਬ ਕਹਿੰਦੇ ਪਟਵਾਰੀ ਜੀ ਕਿਉਂ ਉਮੀਦਾਂ ਲਾਈਆਂ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਹੁਣ ਪਿਤਾ ਉਮੀਦ ਲਾ ਕੇ ਰੱਖਦੇ ਸੀ ਪੁੱਤ ਕਮਾਏਗਾ ਮੈਂ ਪਟਵਾਰੀ ਹਾਂ ਡਬਲ ਪੈਸੇ ਘਰੇ ਲੈ ਕੇ ਆਵੇ ਚੰਗੀ ਜ਼ਮੀਨ ਸਾਂਭੇ ਇੱਕ ਸਮਾਂ ਐਸਾ ਵੀ ਸੀ 20 ਰੁਪਏ ਦੇ ਕੇ ਭੇਜਿਆ ਕਹਿੰਦੇ ਪੁੱਤ ਜਾ ਵਪਾਰ ਕਰਿਆ ਕਰਿਆ ਏ ਸੱਚਾ ਸੌਦਾ ਕਰ ਲਿਆ ਖਰਾ ਕਰ ਲਿਆ ਉਦੋਂ ਵੀ ਬਾਪੂ ਨੇ ਗੁੱਸੇ ਵਿੱਚ ਆ ਕੇ ਗੁਰੂ ਪਾਤਸ਼ਾਹ ਦੇ ਮੁਖ ਤੇ ਚਪੇੜਾ ਮਾਰੀ ਇਹ ਕੀ ਸੀ ਮੋਹ ਦੀਆਂ ਆਸਾਂ ਸੀ ਤੇ ਅੱਜ ਮੋਹ ਕਰਕੇ ਰੋ ਰਹੇ ਆ ਰਾਏ ਬੁਲਾਰ ਸਾਹਿਬ ਨੇ ਬੜਾ ਦਲਾਸਾ ਦਿੱਤਾ ਬੜਾ ਸਮਝਾਇਆ ਕਹਿੰਦੇ ਥੋੜੀਆਂ ਜੀਆਂ ਗੱਲਾਂ ਸੁਣ ਕੇ ਚੰਗਾ ਲੱਗਿਆ ਵਕਤੀ ਤੌਰ ਤੇ ਸਾਨੂੰ ਵੀ ਚੰਗਾ ਲੱਗਦਾ ਬਾਣੀ ਪੜ੍ਹ ਕੇ ਜਦੋਂ ਮਰਦ ਕਹਿੰਦੇ ਆ ਨਾ ਕੋਈ ਭੈਣ ਭਰਾ ਧੀ ਪੁੱਤ ਮਾਂ ਬਾਪ ਨਹੀਂ ਹੈ ਭਾਈ ਜਗਤ ਮੈਂ ਝੂਠੀ ਦੇਖੀ ਪ੍ਰੀਤ ਬੰਦਾ ਕਹਿੰਦਾ ਵਾਹ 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 ਦੁਬਾਰਾ ਲਾਓ ਸ਼ਬਦ ਜੀ ਬੜਾ ਸੋਹਣਾ ਤੇ ਬਾਅਦ 'ਚ ਜਦੋਂ ਘਰੇ ਬੈਠਾ ਹੁੰਦਾ ਹੈ ਕਹਿੰਦਾ ਜੇ ਇੱਥੋਂ ਵੀ ਕਿਤੇ ਸੇਵਿੰਗ ਹੋ ਜਾਏ ਇੱਥੋਂ ਵੀ ਹੋ ਜਾਏਗੀ ਆ ਵੀ ਨਹੀਂ ਇਹ ਕੀ ਹੈ ਬਾਣੀ ਚੱਲ ਚੱਲ ਬੇਈਮਾਨ ਹੈ ਮਨ ਰੱਬ ਕੋਲੇ ਗੱਲਾਂ ਬਹਿ ਕੇ ਹੋਰ ਤਰ੍ਹਾਂ ਦੀਆਂ ਸੁਣਦਾ ਤੇ ਬਾਹਰ ਜਾ ਕੇ ਆਸਾਂ ਹੋਰ ਤਰ੍ਹਾਂ ਦੀਆਂ ਲੱਗਦਾ ਜਿੱਦਣ ਕਿਤੇ ਗੁਰੂ ਦੀ ਕਿਰਪਾ ਹੋ ਗਈ ਤੇ ਮਨ ਬੇਪਰਵਾਹ ਹੋ ਜਾਂਦਾ ਜਦੋਂ ਰਾਏ ਬੁਲਾਰ ਸਾਹਿਬ ਨੇ ਸਮਝਾਇਆ ਸਤਿਗੁਰਾਂ ਦੇ ਪਿਤਾ ਨੇ ਥੋੜ੍ਹਾ ਜਿਹਾ ਭੋਜਨ ਛਕਿਆ ਬਜ਼ੁਰਗ ਨੇ ਆਪ ਘਰੇ ਚੱਲ ਕੇ ਆਏ ਨੇ ਕਹਿੰਦੇ ਪਟਵਾਰੀ ਦੀ ਚਿੰਤਾ ਨਹੀਂ ਕਰੀਦੀ ਜੋ ਪਰਮਾਤਮਾ ਸਤਿਕਰਤਾਰ ਨੇ ਕਰਨਾ ਹੋਣਾ ਉਹੀ ਹੈ ਜੇ ਬੰਦੇ ਆ ਤੇਰੀ ਜ਼ਿੰਦਗੀ 'ਚ ਘਾਟੇ ਲਿਖੇ ਆ ਅਰਬਾਂ ਡਾਲਰ ਵੀ ਹੱਥਾਂ ਵਿੱਚ ਆਉਣਗੇ ਰਹੇਗਾ ਭੁੱਖੇ ਦਾ ਭੁੱਖਾ ਫਿਰ ਵਿਹਲੇ ਦਾ ਵਿਹਲਾ ਵੱਡੇ ਵੱਡੇ ਲੋਕ ਵੇਖੇ ਹੋਣੇ ਬਿਲਡਰ ਬਣੇ ਜੀ ਜ਼ਮੀਨਾਂ ਦੁਆਇਰ ਕਰਦੇ ਰਹੇ ਦੁਨੀਆ ਖਰੀਦਣ ਵਾਲੇ ਫਿਰਦੇ ਸੀ ਅੱਜ ਕੀ ਆ ਰੋਟੀ ਨਹੀਂ ਪੱਕਦੀ ਤੇ ਬੜੇ ਐਸੇ ਵੀ ਆ ਰਾਤੋਂ ਰਾਤ ਹੀ ਸਟਾਰ ਹੋ ਗਏ ਕੋਈ ਜਾਣਦਾ ਹੀ ਨਹੀਂ ਸੀ
अज दुनिया मिलन तरसती है, बोलन तरसती है, पर वो भी पैर छड़ गए। ये रब दियां खेडां ने, आसां ना किसे को रखो ना ही लाइया जा ते बंदा सुखी। सतगुरां दे पिता ने थोड़ी थोड़ी गल समझी, थोड़ा थोड़ा चंगा लग्या। राय बुलार जी ने दिलासा दिता कि क्यों चिंता करदे, तेरे पुत वर्गा ते पुत होना बड़ा औखा, ते आज्ञाकारी बड़ा है। सारी जिंदगी कल्याण चंद जी तुहाडे अगे नहीं बोलिया, ये दौलत है जां पैसे दौलत? जे तुहाडे बच्चे तुहाडा सत्कार करदे आ ना, तुहाडी इक अख की घूरी समझ कमरे तो बाहर नहीं निकलते, ये समझ भी जिंदगी विच मैं सब तो वड्डी दौलत यही कमाई आ। खो सतनाम पुत भावे लखा लिया के घरे रख दे, फड़ियां करा दे, ये चार बंदियां च खड़ के कोए कह के बोलदा ना, ते माफ करियो कोई फायदा नहीं हो जी जिंदगी दा, कोई फायदा की कमाया? मर्द कहंदे संस्कार अच्छे होने चाहिए, बोल बाणी, मापिया की इज्जत, मापिया का सत्कार, ये वड्डी दौलत है। ते ओ दौलत गुरु नानक साहब जी दे पास बेअंत है, पर पिता नूं नहीं दिसदी, पिता नूं दौलत दिसदी माया। भी पुत मेरा कमाउंदा नहीं, हुण भी जो दिल फड़ी बैठे आ कादा, भी मोदी खाते च घट्ट पै गया, ताइयो किथे जा के बैठा है, पता नहीं की होणा है। राय बुलार साहब ने हौसला दिता कि क्यों दिल छड्डिया है, पुत नूं प्यार कर, उते विश्वास कर, भरोसा रख, उन्हूं आजाद रहण दे, पर ये ना सोच भी तेनू माया कमा के दवे, जो तू आस रखेगा फिर तू अपने मुताबिक चलाएगा, कोशिश करेगा, जिधर नहीं चलूगा तो दुखी होएगा। सतगुरां दे पिता ने राय बुलार दे वचना नूं सुन के थोड़ा जिहा तरासा लिया, हौसला मिलिया, रोटी पानी खाधा ए नानक दिशते आपको कछ ना चिंत कर गात। राय बुलार जी कहिंदे गुरु नानक साहिब दी तरफ तो तू क्यों चिंता करदा है, जिस परमात्मा ने जन्म दिता सी रोजी उन्हें जमण तो पहला ही लेती सी। कल्याण चंद जिन्हों रब भुखा रखे ना उन्हों कोई रजा नहीं सकता, जिन्हों और रजा दे ना उन्हों कोई भुखा नहीं रख सकता। बड़े बड़े लोग वेखे होने जी अरबां खरबां पति होके भी अंदरों मंगते हाथ डलोनिया, तो बड़े गरीब वेखे होणगे 5,055 दिहाड़ी भी कित होगी ना महीने की, ਉਹਦੇ ਵਿੱਚ ਵੀ ਕਹਿੰਦੇ ਆ ਸ਼ੁਕਰ ਹੈ ਪਰਮਾਤਮਾ ਤੇਰਾ ਸਾਨੂੰ ਕੁਛ ਨਹੀਂ ਚਾਹੀਦਾ। ਸਬਰ ਕਿਹਨੂੰ ਦਿੱਤਾ ਪਰਮਾਤਮਾ? ਅਮੀਰ ਕੌਣ ਹੈ, ਦਾਤਾ ਕੌਣ ਹੈ? ਜਿਹਦੇ ਕੋਲ ਸਬਰ ਹੈ, ਅਤੇ ਉਹ ਸਬਰ ਸੀ ਗੁਰੂ ਨਾਨਕ ਸਾਹਿਬ ਦੀਆਂ ਦੇ ਕੋਲੇ। ਜੇ ਜੇਬ 'ਚ ਮਾਇਆ ਤਾਂ ਵੀ ਚੜ੍ਹਦੀ ਕਲਾ, ਨਹੀਂ ਤੇ ਤਾਂ ਵੀ ਬੇਪਰਵਾਹੀ ਸੀ। ਬੇਪਰਵਾਹੀਆਂ ਕਿਤੋਂ ਖਰੀਦ ਕੇ ਨਹੀਂ ਮਿਲਦੀਆਂ, ਇਹ ਬਾਜ਼ਾਰ 'ਚ ਨਹੀਂ ਮਿਲਦੀਆਂ, ਨਾ ਹੀ ਇਹ ਜਿਗਰਿਆਂ ਨਾਲ ਮਿਲਦੀਆਂ, ਇਹ ਰੱਬ ਦੀ ਕਿਰਪਾ ਨਾਲ ਮਿਲਦੀਆਂ। राय बुलार साहब कहते नानक जी की चिंता छड़ो, तुसी चिंता अपनी करो, जो पए नानक कारण करन सुतंत्र, मन जान हो के को न पतंत्र। फिर सतगुरां दे पिता जी सुन के थोड़ा जा भावुक होए। राय बुलार साहब कहते गुरु नानक साहब मर्ज सुतंत्र ने, आजाद ने, वो किसी की परवाह नहीं करते, ਤੁਹਾਡੀ ਪਰਵਾਹ ਉਹਨਾਂ ਨਾ ਪਹਿਲਾਂ ਕੀਤੀ ਨਾ ਹੁਣ ਕਰਨੀ ਆ ਤੇ ਨਾ ਅੱਗੋਂ ਕਰਨਗੇ, ਕਿਉਂ ਆਸਾ ਲਾ ਲਾ ਰੋਈ ਜਾਂਦੇ? ਜੋ ਉਹਨਾਂ ਨੇ ਕਰਨਾ ਉਹੀ ਕਰ, ਤੁਹਾਡੇ ਕਿਆ ਥੋੜ੍ਹਾ ਕੁਝ ਬਦਲਦੇ? ਇਹ ਸੱਚ ਹੈ, ਤੁਸੀਂ ਜੋ ਕਰਨਾ ਨਾ ਤੁਹਾਨੂੰ ਕੋਈ ਬਦਲ ਨਹੀਂ ਸਕਦਾ, ਵੀ ਤੂੰ ਇੱਦਾਂ ਕਿਉਂ ਕਰਦਾ ਅਤੇ ਆਹ ਕਿਉਂ ਕਰਦਾ। ਜੋ ਮਨੁੱਖ ਨੇ ਕਰਨਾ ਉਹਨੇ ਆਪਣੀ ਮਰਜ਼ੀ ਨਾਲ ਕਰਨਾ, ਜੇ ਉਹਨੇ ਗਲਤ ਹੋਣਾ ਤਾਂ ਹੋ ਹੀ ਜਾਣਾ, ਜੇ ਉਹਨੇ ਚੰਗਾ ਬਣਨਾ ਮਾੜਿਆਂ 'ਚ ਰਹਿ ਕੇ ਵੀ ਚੰਗਾ ਰਹੂਗਾ। ਤੁਸੀਂ ਕੁਛ ਨਹੀਂ ਕਰ ਸਕਦੇ, ਸਿਰਫ ਤੁਸੀਂ ਸੇਧ ਦੇ ਸਕਦੇ ਹੋ। ਬਦਲ ਸਕਦੇ ਹੋ ਵੈਸੇ? ਕਦੇ ਨਹੀਂ ਬਦਲ ਸਕਦੇ। ਜੇ ਅਸੀਂ ਕਿਸੇ ਨੂੰ ਬਦਲ ਸਕਦੇ ਹੁੰਦੇ ਤਾਂ ਅਸੀਂ ਪਹਿਲਾਂ ਕਿਉਂ ਨਾ ਬਦਲੇ? ਸਾਨੂੰ ਕਿੰਨੇ ਕਿੰਨੇ ਸਾਲ ਹੋ ਗਏ ਧਰਮ ਨਾਲ ਜੁੜਿਆ ਨੂੰ ਬਦਲੇ ਹਾਂ ਆਪਾਂ ਜੀ, ਮਾਫ ਕਰਿਓ 1% ਵੀ ਨਹੀਂ। ਅਤੇ ਅਸੀਂ ਕੀ ਹੈਸੀਅਤ ਰੱਖਦੇ ਹਾਂ ਕਿਸੇ ਨੂੰ ਬਦਲ ਦੇਈ? ਹਾਂ, ਬਦਲਣਾ ਗੁਰੂ ਦੀ ਕਿਰਪਾ ਨੇ ਹੈ, ਬਦਲਣਾ ਸਤਿਗੁਰ ਦੀ ਨਜ਼ਰ ਨੇ ਹੈ। ਸਹਿਜ ਸੁਭਾਅ ਜਦੋਂ ਗੁਰੂ ਦੀ ਗੋਦ 'ਚ ਬੈਠੇ ਰਵਾਂਗੇ, ਮਰ ਜਾ ਵੀ ਕਿਰਪਾ ਕਰਦੇ ਜਿੱਦਣ ਉਹਨੇ ਨਜ਼ਰ ਕਰਤੀ। ਰਾਏ ਬੁਲਾਰ ਸਾਹਿਬ ਕਹਿੰਦੇ ਤੂੰ ਚਿੰਤਾ ਛੱਡ, ਫਿਕਰ ਛੱਡ, ਝੂੜਾ ਛੱਡ, ਉਹ ਆਜ਼ਾਦ ਪੰਛੀ ਨੇ, ਪਿੰਜਰਿਆਂ ਵਿੱਚ ਕੈਦ ਰਹਿਣਾ ਉਹਨਾਂ ਦੀ ਫਿਕਰ ਨਹੀਂ। ਜੋ ਕਿਛ ਕਾਰਜ ਕਰ ਭਲਾ ਸੋ, ਸੁਖ ਸਾਗਰ ਧਰ ਦੇਹੇ ਕਲਾ ਸੋ। ਜੋ ਉਹ ਕਰਦੇ ਨੇ ਭਲਾਈ ਕਰਦੇ ਨੇ, ਉਹ ਸੁੱਖਾਂ ਦੇ ਸਾਗਰ ਨੇ।
पर पिता जी पता की सोचते हैं कि मेरा पोता मेरे तो बद कौन जानता दूजा तो गया नहीं सुना हूं। राय बुलार साहब उन्होंने समझा रहे हैं क्योंकि वह समझते हैं गुरु साहब पिता तो मर्द ने भरम का परदा पाया होया बापू जी ता नहीं समझते। जो तो राय बुलार साहब ने काफ़ी गल् समझाइया बापू जी ने गौलियां नहीं तिल तो नहीं लाइया क्यों मायाधारी माया कमाने वाले बंदे को व्डिया व्डिया गल् करो भी आप हजूर साहब चलोंगे सेवा करके आवेंगे हेमकुंड साहब चलेंगे कहना नाना टाइम नहीं आते मैं तो एक घंटा चलिया जावा मेरी दुकान बंद हो जाती बुरा हाल हो जाता पिछों वो दी नज़र में उ रहना है पर जोड़ा धार्मिक बंदा धर्म की बिरती वाला हो जो दुकान भी करता उत्थे बैठा भी भगती कर उत्थे भी नाम जपता है। हुण सतगुरां दे पिता की बिरती इतिहास के मुताबिक माया नाल जुड़ी इसे करके दुख वटे ते राय बुलार साहब अंदरों रजे हुए आ ये बिरती भी मर्द ने आप ही बनाई हुई है पिता जी आप मोह पाया हुआ है आप खेड वरताई हुई है। पिता जी चुप हो गए कहते चलो मेरिया किस्मत मेरे न जो होएगा सब बेखी जाएगी ए बिद धीरज दे कर आओ चित है श्री गुरु दे स्वभाव हौसला दे के सतगुरां दे पिता जी नूं राय बुलार साहब अपनी सभा विच आ गए गुरु साहब दे पिता हौसला करके बह गए कहिंदे वेखी जाओ कुछ चीज़ां होंदियां ने जिन्हां नूं मन अडोप्ट कर लैंदे सानूं पता साडा नुकसान होणा है बंदा मन लैंदा ठीक है मन लो समझण लगी किसी के परिवार का मैंबर होस्पिटल पे है पर उहदे हालात देख के लगता भी इन्हें बचना नहीं तो उस बंदे दे दुनिया तो चले जाण दा दुख परिवार नूं बहुत वड्डा नहीं होंदा दुख जरूर होंदा है पर एक दा अचन चेत चले जाना हसदे खेडदे उहदा दुख वड्डा है क्योंकि अचन चेत गया है। एक दा पता सी जी डॉक्टर कहिंदे नहीं औखा ही है 2% 5% चांसिस ने ते हौसला दा बन गया सी मन पक्का हो गया सी फोड़ता हो गया चलो जे चलिया भी गया ते की है कर की सकदे एक पासे हो जाए मन ने खाण लई ना मन उस सिचुएशन नूं सरकमस्टांस नूं झलण वास्ते तैयार सी पर इत्थे सतगुरां दे पिता ने मन नाल समझौता कर लिया भी जे फकीर है इन्ना कुछ है देखी जाऊ मैं ते बड़ा समझा के वेख लिया हुण मेरे तो मत्था नहीं मारिया जाणा मैं समझा नहीं कुछ सकता अगे ओदी अपनी मर्जी है और दर्शन की चाह न थोरे चातक श्वंति चंद चकोरे पर राय बुलार साहब का मन भरिया होया है उन्हां दी ते पपीहे वांग बबीहे वांग अंदरों प्यास लगी श्वंति गुण गुरु दे दर्शन किते गुरु नानक साहब जी का एक बार मिलाप हो जाए एक झलक मिल जाए पर पिता जी नूं गुस्सा चढ़ता तो उतरता भी मैं इन्नी बार समझाया मेरी गल तले क्यों ना पई मैं जा समझा रहा उ पैसे फड़ फड़ के मोदी खाने चू रखता रहा घर जमा करा रहा भी पुत तेरे काम आवे व्याह तो बाद लै व्याह तो बाद भी उही काम करता जंगलों से जा बैठा फकीर बन गया फकर बन गया साध बन गया ऐदा घर दियां जिम्मेवारियां निभाइया जानियां नहीं सभिन बेदियां ने अचर जमाना को कारण पर जाए न जाना। एक दो दिन बतीत होए ने वेदी वंश सतगुरां दा परिवार ताए चाचे जिन्ने ने वो एको गल करदे कल्याण चंद जी नाल बैठ के कहिंदे भी एदा होना औखा है जे एदा हो गया ते बहुत माड़ा है कि साडी ते कुल दे बच्चे आ हुण जिहड़ा परिवार उहनां लई बच्चा ही है ना जी वड्डियां लई ते ताए चाचियां लई कहिंदे माड़ी गल है एदा कि फकीर बन सकदे कोई ते कारण होणा कारण तो बिना कदे कुछ नहीं हो सकता। जे गुरु साहब ने मोदीखाना छड़िया घर बार छड़ दिता किसी ने माड़ा चंगा बोलिया होना किसी ने धोखा किया होना हो सकता समय के नवाब ने कुछ वध घट कहता हो गल दिल ला ली क्योंकि अजे खबर की पुष्टि नहीं हुई प्रोढ़ता नहीं हुई उ भाई मरदाना जी गए हुए आ पिछों परिवार अनुमान लगा बह बह के गल कर दिया अज वाला समा थोड़ी सी भी एक मिनट च लाइव हो गया बंदा भी इतने आग लगी हुई इतने आ हो गया उदो खबर जानते समा लग गया तो भला जमाना सी लोग चिंतित बहुत सन सारी बेदियां दी वंश इस वरताले तो बड़ी हैरान है संपत सर्व प्रकार बिसला फिर एक गल समझा
ਕਹਿੰਦੇ ਸਤਿਗੁਰਾਂ ਦਾ ਪਿਆਰ ਸੀ ਸਮੇਂ ਦੇ ਨਵਾਬ ਨਾਲ ਬੜਾ। ਚਲੋ ਜੇ ਕੋਈ ਵਾਧਾ ਘਾਟਾ ਹੋ ਗਿਆ, ਕਲਿਆਣ ਚੰਦ ਜੀ ਰੱਬ ਨੇ ਤੁਹਾਨੂੰ ਬੜਾ ਕੁਛ ਦਿੱਤਾ ਹੋਵੇ, ਐਵੇਂ ਨਾ ਦਿਲ ਦੇ ਗੱਲ ਲਾਓ। ਵੱਡੀ ਗੱਲ ਹੈ ਪੁੱਤ ਨੂੰ ਘਰ ਲੈ ਆਓ, ਇਹੀ ਵੱਡਾ ਹੈ। ਦੌਲਤ ਕੀ ਹੈ? ਬੱਚਿਆਂ ਦੇ ਕੋਲ ਬਹਿ ਕੇ ਰੋਟੀ ਖਾਣੀ ਇਹ ਸਭ ਤੋਂ ਵੱਡੀ ਦੌਲਤ ਹੈ। ਅਲੱਗ ਅਲੱਗ ਹੋ ਕੇ ਬੈਠੇ ਰਹਿਣਾ, ਜ਼ਿੰਦਗੀ 'ਚ ਉਹ ਕਮਾਈ ਜਾਂਦੇ ਆ, ਤੁਸੀਂ ਕਮਾਈ ਜਾਓ। ਜਿੱਦਣ ਉਹ ਕਮਾ ਕੇ ਸਿਆਣੇ ਹੋ ਗਏ ਤੇ ਤੁਸੀਂ ਬੁੱਢੇ ਹੋ ਜਾਂਦੇ, ਕੀ ਕਰੋਗੇ ਮਾਇਆ? ਜ਼ਿੰਦਗੀ ਪਰਿਵਾਰ ਇਕੱਠਾ ਰਹੇ ਤੇ ਵਧੀਆ ਹੁੰਦਾ, ਚੰਗਾ। ਇੱਕ ਪਰਿਵਾਰ ਦੇ ਗੁਲਦਸਤੇ ਵਿੱਚ ਰਹਿ ਕੇ ਬੰਦਾ ਜ਼ਿੰਦਗੀ ਬਤੀਤ ਕਰਦਾ ਹੈ, ਪਰ ਅੱਜ ਦੁਨੀਆ 'ਚ ਐਡਾ ਭਰਮ ਪਿਆ ਹੋਇਆ, ਹਰ ਬੰਦੇ ਨੂੰ ਇਹ ਲੱਗਦਾ ਵੀ ਮੈਂ ਇਹ ਨਹੀਂ ਅਗਲੇ ਜਨਮ 'ਚ ਵੀ ਇੱਥੇ ਜਾਊਂ ਇਸੇ ਘਰ 'ਚ। ਕੋਈ ਗੱਲ ਨਹੀਂ ਪੁੱਤ, ਤੂੰ ਕਮਾ ਡਬਲ, ਅਸੀਂ ਵੀ ਕਮਾਉਂਦੇ ਹਾਂ, ਬੇਟੀ ਤੂੰ ਵੀ ਕਮਾ, ਸਾਰੇ ਅਲੱਗ ਅਲੱਗ ਫਿਰੋ, ਪਰ ਕਦੇ ਇਕੱਠੇ ਨਾ ਬੈਠੇ। ਅੱਗੇ ਲੋਕ ਇਕੱਠੇ ਰਹਿੰਦੇ ਸੀ, ਪਰਿਵਾਰ ਵਿੱਚ ਏਕਤਾ ਸੀ, ਅਤੇ ਉਹ 40-50 ਸਾਲਾਂ ਦੀ ਜ਼ਿੰਦਗੀ ਦੇ ਵਿੱਚ ਹਜ਼ਾਰਾਂ ਸਾਲ ਦੀ ਜ਼ਿੰਦਗੀ ਜੀ ਲੈਂਦੇ ਸੀ, ਅਤੇ ਅੱਜ 60 ਸਾਲਾਂ ਵਿੱਚ ਵੀ ਬੰਦਾ ਇਕੱਲਾ ਹੀ ਹੁੰਦਾ, 80 ਸਾਲਾਂ ਦਾ ਵੀ ਹੋ ਜੇ ਬਾਪੂ ਆਪਣੇ ਕਮਰੇ 'ਚ ਪਿਆ, ਪੋਤਾ ਆਪਣੇ ਕਮਰੇ 'ਚ ਪਿਆ, ਉਹਨੂੰ ਨਹੀਂ ਬੁਲਾਉਂਦਾ, ਉਹਨੂੰ ਨਹੀਂ ਬੁਲਾਉਂਦਾ। ਅੱਜ ਆਹ ਹਾਲ ਨੇ ਸਾਡੇ, ਕਿਉਂ? ਭਗਤੀ ਤੋਂ ਟੁੱਟ ਗਏ, ਬੰਦਗੀ ਤੋਂ ਟੁੱਟ ਗਏ, ਧਰਮ ਦੇ ਸੱਭਿਆਚਾਰ ਤੋਂ ਦੂਰ ਹੋ ਗਏ, ਤੇ ਤਾਂ ਸਾਡਾ ਅਜੇ ਹਾਲ ਬਣਿਆ ਹੋਇਆ। ਜਿਨ੍ਹਾਂ ਅੰਗਰੇਜ਼ਾਂ ਤੇ ਗੋਰਿਆਂ ਨੂੰ ਅਸੀਂ ਵੇਖਦੇ ਹਾਂ ਨਾ, ਸੁਖੀ ਉਹਨਾਂ 'ਚ ਕੋਈ ਨਹੀਂ, ਲਾ ਕੇ ਪੁੱਛ ਲਓ, ਇਕੱਲੇ ਇਕੱਲੇ ਤੁਰੇ ਫਿਰਦੇ ਆ, 5 ਦਿਨ ਕਮਾਉਂਦੇ, 2 ਦਿਨ ਡਾਲ ਲੈਂਦੇ, ਕਹਿੰਦੇ ਬਸ ਜ਼ਿੰਦਗੀ ਦਾ ਕੀ ਭਰੋਸਾ, ਅਸੀਂ ਪੂਰੇ ਬਣਦੇ ਫਿਰਦੇ। ਪਿਆਰਿਓ, ਸਾਡਾ ਤੇ ਧਰਮ ਬੜਾ ਸੋਹਣਾ ਹੈ, ਸਾਡਾ ਤੇ ਪੰਜਾਬ ਬੜਾ ਸੋਹਣਾ ਹੈ, ਗੁਰੂ ਪਾਤਸ਼ਾਹ ਨੇ ਕਿੰਨਾ ਸੋਹਣਾ ਬਖਸ਼ਿਆ ਸੀ, ਅਸੀਂ ਇਹ ਵੀ ਬਰਬਾਦ ਕਰਨ ਦੇ ਤੋਂ। ਉਹਨਾਂ ਸਮਿਆਂ ਵਿੱਚ ਜਦੋਂ ਬੇਦੀਆਂ ਨੇ ਬੜੀਆਂ ਗੱਲਾਂ ਸਮਝਾਈਆਂ, ਕਹਿੰਦੇ ਸਾਡਾ ਬੱਚਾ ਵਾਪਸ ਲੈ ਆਓ, ਭਾਵ ਗੁਰੂ ਨਾਨਕ ਸਾਹਿਬ ਮਹਾਰਾਜ ਸੁਲਤਾਨਪੁਰ ਛੱਡ ਕੇ ਘਰੇ ਆ ਜਾਣ, ਘਰ 'ਚ ਤੇ ਬੈਠੇ ਹੋਣਗੇ। ਭਾਈ ਬਾਲਾ ਜੀ ਕਹਿੰਦੇ ਇਹ ਤੇ ਸੀ ਰਾਏ ਭੋਏ ਦੀ ਤਲਵੰਡੀ ਦਾ ਹਾਲ, ਸਤਿਗੁਰਾਂ ਦੇ ਸਾਧ ਫਕੀਰ ਬਣਨ ਤੋਂ ਬਾਅਦ ਬਣੇ ਤੇ ਬੜੀ ਦੇਰ ਦੇ ਹੋਏ ਆ। ਇਤਿਹਾਸ ਦੇ ਮੁਤਾਬਕ ਗੁਰੂ ਸਾਹਿਬ ਜੰਗਲਾਂ 'ਚ ਚੌਂਕੜਾ ਲਾ ਕੇ ਹੁਣ ਬੈਠੇ ਆ, ਕਹਿੰਦੇ ਆਓ ਦੱਸੀਏ ਭਾਈ ਮਰਦਾਨਾ ਜੀ ਨਾਲ ਕੀ ਕੁਝ ਹੋਇਆ। ਹੁਣ ਉਹ ਗਏ ਆ ਨਾ ਸੁਲਤਾਨਪੁਰ ਲੋਧੀ, ਤੇ ਭਾਈ ਬਾਲਾ ਜੀ ਕਹਿੰਦੇ ਤੁਹਾਨੂੰ ਉੱਥੋਂ ਦੀ ਗੱਲ ਸੁਣੋ। ਭਾਈ ਬਾਲੇ ਦੇ ਚਿਹਰੇ 'ਤੇ ਸ਼ਿਕਨ ਸੀ, ਘਬਰਾਹਟ ਸੀ, ਕਿਉਂਕਿ ਅਚਨਚੇਤ ਸੁਣਿਆ ਵੀ ਐਡਾ ਵੱਡਾ ਦੁਖਾਂਤ ਵਰਤ ਗਿਆ। ਗੁਰੂ ਸਾਹਿਬ ਕਿੱਡੇ ਵੱਡੇ ਮੋਦੀਖਾਨੇ ਦੇ ਮਾਲਕ ਸਨ, ਕਿੰਨੇ ਨੌਕਰ ਕੰਮ ਕਰਦੇ ਸੀ, ਅਚਨਚੇਤ ਛੱਡ ਕੇ ਜਾਣਾ, ਘਰ ਬਾਹਰ ਵੀ ਛੱਡ ਦੇਣਾ, ਕਿਸੇ ਨਾਲ ਮੋਹ ਨਹੀਂ ਰੱਖਣਾ, ਕੋਈ ਤੇ ਘਟਨਾ ਘਟੀ ਹੁੰਦੀ। ਕਹਿੰਦੇ ਭਾਈ ਬਾਲਾ ਜੀ ਚਿੰਤਾ ਦੇ ਵਿੱਚ ਸਿੱਧੇ ਬੇਬੇ ਨਾਨਕੀ ਜੀ ਦੇ ਘਰ ਵੱਲ ਤੁਰ ਪਏ ਨੇ, ਕਿਉਂਕਿ ਜਦੋਂ ਜਾ ਕੇ ਵੇਖਿਆ ਗੁਰੂ ਸਾਹਿਬ ਦੇ ਘਰ ਨੂੰ ਤਾਲੇ ਲੱਗੇ ਆ। ਭੈਣ ਨਾਨਕੀ ਦੇ ਘਰ ਦੇ ਸਾਹਮਣੇ ਘਰ ਸੀ ਮਾਤਾ ਸੁਲੱਖਣੀ ਜੀ ਦਾ, ਜਿਸ ਵਿਹੜੇ 'ਚ ਬਾਬਾ ਸ੍ਰੀ ਚੰਦ ਲਖਮੀ ਦਾਸ ਖੇਡਦੇ ਹੁੰਦੇ ਸੀ, ਤੇ ਗੁਰੂ ਸਾਹਿਬ ਕਦੇ ਕਦੇ ਫੇਰੀ ਪਾਉਂਦੇ ਸੀ, ਉਹ ਘਰ ਤੇ ਬੰਦ ਹੈ। ਜਦੋਂ ਕਹਿੰਦੇ ਉਹ ਘਰ ਵੇਖਿਆ ਤੇ ਮੱਥਾ ਠੰਡ ਗਈ, ਭਾਈ ਮਰਦਾਨੇ ਨੂੰ ਲੱਗਿਆ ਵੀ ਜਿਹੜੀ ਖਬਰ ਉੱਥੇ ਪਹੁੰਚੀ ਹੈ ਹੋ ਸਕਦਾ ਸੱਚ ਲੱਗਦੀ ਹੈ। ਪ੍ਰਾਕ ਨਾਨਕੀ ਕੇਰਨ ਕੇ ਤੋ ਪਰ ਵਿਸ਼ਿਓ ਕੁਸ਼ਲ ਲੈਣ ਕੇ ਹੇਤੂ। ਭਾਈ ਮਰਦਾਨਾ ਜੀ ਸਿੱਧਾ ਆਏ ਨੇ ਜੈ ਰਾਮ ਜੀ ਦੇ ਘਰੇ, ਬੇਬੇ ਨਾਨਕੀ ਜੀ ਦੇ ਘਰ ਪ੍ਰਵੇਸ਼ ਹੋਇਆ, ਤੇ ਵਿਹੜੇ 'ਚ ਖੁਸ਼ੀਆਂ ਨਹੀਂ, ਉਹ ਰੌਣਕਾਂ ਨਹੀਂ, ਉਹ ਚਾਹ ਨਹੀਂ। ਅੱਗੇ ਤੇ ਦਾਸੀਆਂ ਭੱਜੀਆਂ ਆਉਂਦੀਆਂ ਸੀ, ਤੇ ਭੈਣ ਨਾਨਕੀ ਭੱਜੇ ਆਉਂਦੇ ਸੀ ਜਦੋਂ ਪੇਕਿਆਂ ਤੋਂ ਕੋਈ ਆਉਂਦਾ ਸੀ, ਕੋਈ ਵੀ ਆਵੇ ਚਾਹ ਹੁੰਦਾ ਸੀ ਮੇਰੀ ਮਾਂ ਨੇ ਮੇਰੇ ਲਈ ਕੁਛ ਭੇਜਿਆ ਹੋਣਾ। ਅੱਗੇ ਧੀਆਂ ਨੂੰ ਬੜਾ ਚਾਹ ਸੀ, ਤੇ ਅੱਜ ਕੱਲ੍ਹ ਬੜਾ ਔਖਾ ਜਿਹਾ ਕੰਮ ਹੈ, ਸਿੱਧੇ ਹੀ ਮਾਂ ਕਹਿੰਦੀ ਪੁੱਤ ਮੈਂ ਤੇਰਾ ਨਾ ਗਿਫਟ ਕਰਦਾ, ਐਮਾਜ਼ੋਨ ਡਿਲੀਵਰੀ ਕਰ ਦੀ, ਪੁੱਤ ਘਰੇ ਖੜ ਦੀ, ਕੀ ਕਰੇ ਤੂੰ, ਅੱਜ ਕੱਲ੍ਹ ਤੇ ਜ਼ਮਾਨਾ ਇੱਥੇ ਤੁਰਿਆ ਫਿਰਦਾ ਹੈ। ਅੱਗੇ ਨਾ ਮਾਪਿਆਂ ਦੇ ਘਰੋਂ ਭਾਵੇਂ ਸੂਤ ਦਾ ਕੱਤਿਆ ਸਮਾਨ ਵੀ ਆ ਜੇ, ਅੱਖਾਂ ਨਮ ਹੋ ਜਾਂਦੀਆਂ ਸੀ ਵੇਖ ਕੇ ਮੇਰੀ ਮਾਂ ਨੇ ਕੁਛ ਭੇਜਿਆ, ਭਾਵੇਂ 4 ਪਿੰਨੀਆਂ ਹੀ ਭੇਜੀਆਂ ਹੁਣ, ਗਰੀਬ ਮਾਂ ਨੇ ਧੀ ਨੂੰ ਚਾਹ ਹੁੰਦਾ ਸੀ ਭੱਜ ਕੇ, ਹੁਣ ਹੈ ਨਹੀਂ ਚਾਹ, ਨਾ ਪ੍ਰੇਮ ਹੈ, ਨਾ ਕੁਛ ਹੈ। ਬੇਬੇ ਕਹਿੰਦੀ ਪੁੱਤ ਤੈਨੂੰ ਗਿਫਟ ਮੈਂ ਭੇਜ ਦੂੰ, ਕਹਿੰਦੀ ਮੈਂ ਬਾਹਰੋਂ ਭੇਜ ਦੂੰ, ਗਿਫਟ ਰਹਿ ਗਏ, ਪਿਆਰ ਨਹੀਂ ਰਿਹਾ। ਜਦੋਂ ਭਾਈ ਮਰਦਾਨਾ ਜੀ ਘਰੇ ਆਏ, ਅੱਜ ਬੇਬੇ ਨਾਨਕੀ ਜੀ ਨੇ ਵੇਖ ਤੇ ਲਿਆ ਭਾਈ ਮਰਦਾਨੇ ਨੂੰ ਭੁੱਖੇ ਨੇ, ਦੁਖੀ ਦੁਖੀ ਕਿਉਂ ਨੇ? ਜੈ ਰਾਮ ਪਰੇਸ਼ਾਨ, ਉਹਨਾਂ ਦੀ ਭਰਜਾਈ ਸਾਡੇ ਮਾਤਾ ਸੁਲੱਖਣੀ ਜੀ ਘਰ ਛੱਡ ਕੇ ਚਲੇ ਗਏ, ਐਡੀ ਵੱਡੀ ਤੇ ਗੱਲ ਹੋ ਗਈ ਘਰ ਦੇ ਵਿੱਚ। ਭਾਈ ਮਰਦਾਨਾ ਆਇਆ, ਆਸ਼ੀਰਵਾਦ ਦਿੱਤਾ, ਆਸ਼ੀਰਵਾਦ ਕਿਉਂ ਦਿੰਦਾ ਹੈ? ਕਿਉਂਕਿ 82 ਹੋਣੀ ਤੋਰ ਚੁੱਕਾ ਹੈ,
ਵਧਾਈ ਲੈ ਲੈਂਦੇ ਆ, ਸਭ ਨੂੰ ਆਸ਼ੀਰਵਾਦ ਦਿੰਦੇ ਨੇ। ਜਾਏ ਤੋ ਆਏ ਕਹੀ ਬਿਜਨੀ ਕੀ, ਵੈਸਿਓ ਬਹੋਰ ਪ੍ਰਭਾ ਜੀ ਪੀ ਕੀ। ਅੱਜ ਭਾਈ ਮਰਦਾਨਾ ਜੀ ਕੋਲ ਆ ਕੇ ਬੈਠੇ ਆ, ਭੈਣ ਨਾਨਕੀ ਜੀ ਨੇ ਹੱਥ ਜੋੜੇ, ਜੀ ਆਇਆ ਆਖਿਆ। ਪਰ ਅੱਜ ਪਹਿਲੀ ਵਾਰ ਭਾਈ ਮਰਦਾਨੇ ਦੀਆਂ ਅੱਖਾਂ ਭਰੀਆਂ, ਬੇਬੇ ਨਾਨਕੀ ਦੇ ਚਿਹਰੇ ਦੀ ਸ਼ੋਭਾ ਦੇਖੀ ਹੈ। ਜੈ ਰਾਮ ਅੱਜ ਸੁਨਸਾਨ ਬੈਠੇ ਨੇ, ਤੇ ਉਹ ਸੀ ਜਦ ਕਿਤੇ ਭਾਈ ਮਰਦਾਨਾ ਜੀ ਆਉਂਦੇ ਸੀ ਭੱਜੇ ਨਾ ਦਰਵਾਜ਼ੇ 'ਤੇ ਖੁਸ਼ੀ ਖੁਸ਼ੀ ਆਉਣਾ, ਅਤੇ ਫਿਰ ਭੈਣ ਨਾਨਕੀ ਭੱਜੇ ਆਉਂਦੇ ਸੀ, ਮੇਰਾ ਛੋਟਾ ਵੀਰ ਆ ਗਿਆ। ਭਾਈ ਮਰਦਾਨੇ ਨੂੰ ਛੋਟਾ ਭਰਾ ਮੰਨਦੇ ਸੀ ਆਪਣਾ, ਕਦੇ ਨਹੀਂ ਜਾਣਿਆ ਮਰਾਸੀ ਹੈ ਕਿਤੇ ਮੇਰੇ ਪਿੰਡੋਂ ਆ ਗਿਆ। ਅੱਜ ਭਾਈ ਮਰਦਾਨਾ ਬੈਠੇ ਆ, ਕੋਈ ਕੁਛ ਨਹੀਂ ਬੋਲਦਾ, ਪੁੱਛਦਾ ਹੀ ਨਹੀਂ ਕੋਈ, ਪੁੱਛਣ ਕੀ ਉਹ ਤੇ ਆਪ ਉੱਠੀ ਦੇ ਸਾਰੇ ਲਿਖ ਦਿੱਤਾ ਭਾਈ ਬਾਲਾ ਜੀ ਨੇ, ਕਹਿੰਦੇ ਸ਼ੋਭਾ ਕੀ ਸੀ, ਵਿਹੜਾ ਖਾਣ ਨੂੰ ਪੈਂਦਾ ਸੀ। ਅੱਜ ਇਸ ਵਿਹੜੇ ਵਿੱਚ ਨੌਕਰ ਵੀ ਢੇਰੀ ਢਾ ਕੇ ਬੈਠੇ ਨੇ। ਸਰਬ ਪ੍ਰਕਾਰ ਕੀਨ ਸਤਕਾਰ, ਬਦਨ ਨਾਨਕੀ ਬਚਨ ਉਚਾਰ। ਭੈਣ ਨਾਨਕੀ ਨੇ ਉੱਠ ਕੇ ਜਲ ਛਕਾਇਆ, ਭਾਈ ਮਰਦਾਨਾ ਜੀ ਨੂੰ ਹਾਲ ਚਾਲ ਪੁੱਛਿਆ, ਵਰਦਲੀ ਸੁਭਾਵਕ ਜਿਵੇਂ ਕੋਈ ਪਰਿਵਾਰ ਦੁਖੀ ਵੀ ਹੋਵੇ ਘਰ ਗਿਆਂ ਦਾ ਹਾਲ ਚਾਲ ਤੇ ਪੁੱਛਦਾ, ਭਾਵੇਂ ਆਪ ਬਿਨਾਂ ਵੀ ਦੁਖੀ ਹੋਵੇ। ਪਰ ਬੇਬੇ ਨਾਨਕੀ ਜੀ ਬਹੁਤ ਹੌਲੀ ਹੌਲੀ ਬੋਲ ਰਹੇ ਸੀ, ਦੁੱਖੇ ਕਮਾਈਆਂ ਵੀ ਵੀਰ ਜੰਗਲਾਂ ਵਿੱਚ ਚਲੇ ਗਏ, ਦੁੱਖ ਇਹ ਹੈ ਲਖਮੀ ਰਾਜ ਤੇ ਭਰਜਾਈ ਸੁਲੱਖਣੀ ਜੀ ਉਹਨਾਂ ਦੇ ਮਾਪੇ ਲੈਣ ਆਏ ਤੇ ਇਹ ਕਹਿ ਗਏ ਵੀ ਅਸੀਂ ਆਪਣੀ ਧੀ ਨੂੰ ਲੈਣ ਤੋਂ ਬਾਅਦ ਭੇਜ ਲੈ। ਕਿੰਨਾ ਕੁਝ ਬੋਲ ਕੇ ਗਏ ਆ ਸ਼ਰੀਕੇ ਦੇ ਸਾਹਮਣੇ, ਕਿੰਨੀਆਂ ਗੱਲਾਂ ਉਹਨਾਂ ਨੇ ਬੋਲੀਆਂ ਨੇ, ਕਹਿੰਦੇ ਸਭ ਕੁਝ ਸੋਚੀ ਬੈਠੀ ਸੀ ਦੁਖੀ ਸੀ। ਭਾਈ ਮਰਦਾਨਾ ਵੇਖ ਕੇ ਨਾ ਹਾਲਾਤ ਚੁੱਪ ਦੇ ਰਹੇ ਬੜੀ ਦੇਰ, ਮੈਨੂੰ ਲੱਗਦਾ ਵੀ ਜਿਹੜੀਆਂ ਖਬਰਾਂ ਘਰ ਗਈਆਂ ਨੇ ਉਹ ਪੂਰੀਆਂ ਹੀ ਸੱਚ ਲੱਗਦੀਆਂ, ਸਾਹਮਣੇ ਵੀ ਘਰ ਨੂੰ ਕਾਲਾ ਲੱਗੀ ਹੈ, ਇੱਧਰ ਵੀ ਸਾਰੇ ਚੁੱਪ ਬੈਠੇ ਨੇ। ਦੇਹੋ ਕੁਸ਼ਲ ਤਲਵੰਡੀ ਨਗਰੀ, ਬੋਹਰ ਜਨਕ ਜਨਨੀ ਕੀ ਸਗਰੀ। ਮਨ ਭਰਿਆ ਆ ਬੇਬੇ ਨਾਨਕੀ ਜੀ ਦਾ ਹੱਥ ਜੋੜ ਕੇ, ਕਹਿੰਦੇ ਵੇ ਮਰਦਾਨਿਆਂ ਪਹਿਲਾਂ ਦੱਸ ਮੇਰੀ ਮਾਂ ਦਾ ਕੀ ਹਾਲ ਹੈ, ਮੇਰਾ ਬਾਬੂ ਕਿਵੇਂ ਠੀਕ ਹੈ, ਕਿਉਂ ਪੁੱਛਿਆ ਉਹਨਾਂ ਨੇ, ਦੁੱਖ ਸੀ ਕਿਤੇ ਆ ਸਾਡੇ ਘਰ ਦਾ ਹਾਲ ਮੇਰੇ ਮਾਪਿਆਂ ਨੂੰ ਨਹੀਂ ਪਤਾ ਲੱਗਿਆ, 30 ਲੱਖ ਦੁਖੀ ਹੋਵੇ ਆਪਣੇ ਸਹੁਰੇ ਘਰ ਦੇ ਵਿੱਚ। ਪਰ ਜਦ ਮਾਂ ਫੋਨ ਕਰੇ, ਮਾਂ ਪੁੱਛੇ, ਕਹਿੰਦੀ ਮਾਂ ਮੈਂ ਬਹੁਤ ਵਧੀਆ ਬਹੁਤ ਖੁਸ਼ ਹਾਂ, ਉਹ ਕਦੇ ਨਹੀਂ ਦੱਸਦੀ ਮੈਂ ਇੱਥੇ ਦੁਖੀ ਹਾਂ, ਮੇਰੇ ਨਾਲ ਕੀ ਬੀਤ ਰਿਹਾ, ਸਾਡੇ 'ਤੇ ਕੀ ਚੱਲਦਾ। ਉਹ ਸਿਆਣੀ ਹੈ ਅਤੇ ਪੁੱਤ 'ਚ ਬੜਾ ਫਰਕ ਹੁੰਦਾ, ਪੁੱਤ ਕਿਸੇ ਨੇ ਫੜ ਲਿਆ ਨਾ ਨਾਕੇ ਨਾਤਾ ਲਾਇਆ ਪੁਲਿਸ ਵਾਲੇ, ਹਾਂ ਕਿਤੇ ਉਹ ਬਾਪੂ ਯਾਰ ਚਲਾਨ ਕਰਤਾ ਜਾਂ ਬੜਾ ਜਾ ਕਈ ਪੁਰਾਣੀ ਨੂੰ, ਇਹ ਦੁੱਖ ਦੇ ਨੂੰ। ਧੀ ਸਹੁਰਿਆਂ ਘਰ ਦੁਖੀ ਵੀ ਹੋਵੇ ਤਾਂ ਵੀ ਮਾਪਿਆਂ ਨੂੰ ਰਾਜੀ ਖੁਸ਼ੀ ਦੱਸਦੀ ਰਹਿੰਦੀ ਹੈ, ਉਹ ਕਦੇ ਨਹੀਂ ਕਹਿੰਦੀ ਮੈਂ ਦੁਖੀ ਹਾਂ, ਮਾਪੇ ਹਿਸਾਬ ਲਾ ਲੈਂਦੇ ਸਾਡੀ ਧੀ ਖੁਸ਼ ਰਹਿੰਦੀ ਦੁਖੀ। ਭੈਣ ਨਾਨਕੀ ਪੁੱਤ ਤੇ ਮਰਦਾਨਿਆਂ ਮੇਰੀ ਮਾਂ ਦੀ ਸਿਹਤ ਕਿਵੇਂ ਹੈ, ਪਿਤਾ ਜੀ ਬਾਪੂ ਜੀ ਠੀਕ ਰਹਿੰਦੇ ਆ, ਚਾਚਾ ਜੀ ਦਾ ਕੀ ਹਾਲ ਹੈ। ਭਾਈ ਮਰਦਾਨਾ ਜੀ ਧੀਮੀ ਆਵਾਜ਼ 'ਚ ਆਖਣ ਲੱਗੇ, ਕਹਿੰਦੇ ਭੈਣੇ ਮੇਰੀਏ ਤਲਵੰਡੀ ਦੇ ਵਿੱਚ ਸਭ ਖੈਰੀਅਤ ਹੈ, ਸੁੱਖ ਸਾਂਗ ਹੈ, ਸਰਬ ਕੁਸ਼ਲ ਸੇ ਰਾਏ ਸਰੀਰ, ਨਿਜ ਆਵਣ ਹਿਤ ਕਹੋ ਮਤ ਪੀਰ। ਫਿਰ ਪੁੱਛਦੇ ਰਾਏ ਬਲਾਰ ਸਾਹਿਬ ਠੀਕ ਠਾਕ ਨੇ, ਪਿੰਡ ਦੇ ਰਾਜੇ ਮਾਫ ਕਰਿਓ, ਅੱਜ ਅਸੀਂ ਆਪਣੇ ਕਦੇ MC ਦਾ ਹਾਲ ਪੁੱਛਿਆ ਸ਼ਹਿਰ ਵਾਲਿਆਂ ਨੇ, ਕਦੇ ਪਿੰਡ ਵਾਲਿਆਂ ਨੇ ਕਿਸੇ ਬੱਚੇ ਨੇ ਫੋਨ ਕਰਕੇ ਕਿਹਾ ਕੈਨੇਡਾ ਤੋਂ ਅਮੈਰੀਕਾ ਤੋਂ ਵੀ ਸਾਡਾ MC ਸਾਡਾ ਸਰਪੰਚ ਕਿਵੇਂ ਉਹ, ਕਹਿੰਦੇ ਯਾਰ ਗੱਡੀ ਚੜ੍ਹ ਜੇ ਚੱਲਿਆ ਬੰਦਾ ਠੀਕ ਹੈ, ਜੇ 10 ਵੀ ਦੇ ਕਹਿੰਦੇ ਹਾਂ ਹਾਂ ਸਾਰਾ ਤੇ ਪਿੰਡ ਲੁੱਟ ਲਿਆ ਸੀ, ਪੁੱਛਦਾ ਕੋਈ ਪੁੱਛਿਆ ਉਹਨਾਂ ਨੂੰ ਜਾਂਦਾ ਜਿਹੜੇ ਹਰ ਗਏ ਤੇ ਚੰਗੇ ਹੁੰਦੇ ਚੰਗੇ ਇਨਸਾਨ। ਰਾਏ ਬਲਾਰ ਸਾਹਿਬ ਦੀ ਸੁੱਖ ਸੰਗ ਹੋਈ, ਫਿਰ ਭੈਣ ਨਾਨਕੀ ਅਚੰਭੇ ਨਾਲ ਪੁੱਛਦੇ, ਕਹਿੰਦੇ ਮਰਦਾਨਿਆਂ ਤੂੰ ਕਿਵੇਂ ਆਇਓ, ਕਿਤੇ ਨਾ ਕਿਤੇ ਦਿਮਾਗ ਘੁੰਮਿਆ ਉਸ ਪਾਸੇ ਵੀ ਘਰ ਦੇ ਹਾਲ ਉੱਥੇ ਕਿਵੇਂ ਪਤਾ ਲੱਗ ਪਈ। ਭਾਈ ਮਰਦਾਨਾ ਅਚਰਚੇਤ ਆਇਆ, ਜੇ ਇਹੋ ਜਿਹੇ ਕੱਪੜੇ ਆਮ ਪਾਏ ਹੁੰਦੇ, ਉਹੋ ਜਿਹੇ ਪਾਏ ਹੋਏ, ਕੋਈ ਖਾਸ ਤੇ ਪਾਏ ਖਾਸ ਤੇ ਤਾਂ ਪਾਉਂਦਾ ਜੇ 2 ਦਿਨ ਪਹਿਲਾਂ ਪਾ ਦਿੰਦਾ, ਇਹਦੇ ਘਰੇ ਬੁਲਾਇਆ ਉਹਨਾਂ ਨੇ, ਕਹਿੰਦੇ ਜਾ ਮਰਦਾਨੇ ਜਾ ਪਤਾ ਕਰ ਐਮਰਜੈਂਸੀ ਆਇਆ ਅਚਰਚੇ। ਬੇਬੇ ਨਾਨਕੀ ਪੁੱਛਦੇ ਮਰਦਾਨਿਆਂ ਘਰ 'ਤੇ ਸਭ ਠੀਕ ਨੇ, ਤੁਹਾਡੇ ਆਉਣ ਦਾ ਕੀ ਕਾਰਨ ਹੈ। ਸੁਣ ਮਰਦਾਨੇ ਬਚਨ ਬਖਾਨਾ, ਸਰਬ ਪ੍ਰਕਾਰ ਕੁਸ਼ਲ ਤੇ ਖਾਨਾ। ਭਾਈ ਮਰਦਾਨਾ ਜੀ ਥੋੜ੍ਹਾ ਜਿਹਾ ਝਿਜਕੇ, ਕਹਿੰਦੇ ਭੈਣ ਜੀ ਬਸ ਮੈਂ ਤੇ ਆਇਆ ਸੀ ਕੁਸ਼ਲ ਮੰਗਲ ਸੁਖੀ ਸਾਂਦੀ, ਮੈਂ ਕਿਹਾ ਚੱਲ ਜਾਇਆ ਵਾਂ ਹਾਲ ਚਾਲ ਪੁੱਛਿਆ ਵਾਂ,
पर बेबे नानकी बड़ी कृपा वाले आ बड़े सियाने ओ जान के भी ए एवें नहीं आया आखो सतनाम जे भाई मरदाना चल के आया कोई गल जरूर पता लगी है धीआ सदा सियाणियां हुंदियां ते मुंडे ते साडे वर्गे हुंदे जो मर्जी पुछ लो पता ही कुछ नहीं उठना 12 बजे है खाया पिया फिर सौंगे ये नौकरी है साडी अज जिहनूं मर्जी पुछ लो पंजाब वाले नूं की करदा कहिंदे वेहला रहना वेहला ही है जी ते फिर असीं काम थोड़ा कर सकदे वेहले रहना ते साडे खून च आ गया साडी कोल काफ़ी तरक्की है उन्हां समयां च भाई मरदाने का अचन चेत आना मापिया का ना आना और सिविल ड्रैस में आना अचंभा करता धी कदे नहीं चाहती भी मेरे घर का दुख सुख उत्थे जावे कवर करके बेबे नानकी जी ने पूछा भाई मरदाना जी दबी जी जबान नाल कहिंदे उत्थे ते सारा कुछ वधिया तुसीं सुनाओ गुरु साहब किथे ने उहना पुछ लिया बेबे नानकी चुप होए जाण गए ਕਿ ਭਾਈ ਮਰਦਾਨਾ ਇਹੀ ਕੁਝ ਪੁੱਛਣ ਆਇਆ ਏ ਮਾਮੇ ਆਵਣ ਕੋ ਲਖੋ ਨਿਦਾਨਾ ਹੋਰ ਜਨਕ ਸੁਣਿਓ ਇਵ ਕਾਨਾ ਜਦੋਂ ਬੇਬੇ ਨਾਨਕੀ ਥੋੜੇ ਹੈਰਾਨ ਹੋਏ ਬੜੇ ਪਿਆਰ ਨਾਲ ਪੁੱਛਦੇ ਮਰਦਾਨਿਆ ਇਹ ਥੋੜਾ ਕਹਿੰਦੇ ਵੀ ਤੂੰ ਕਿਉਂ ਆਇਆ ਇਹਦਾ ਭਾਵ ਇਹ ਨਹੀਂ ਹੈ ਜਿਵੇਂ ਅਸੀਂ ਕਹਿ ਸਕਦੇ ਹਾਂ ਵੀ ਤੂੰ ਕੀ ਕਰਨ ਆਇਆ ਉਹ ਪੁੱਛਣ ਦਾ ਭਾਵ ਹੋਰ ਸੀ ਕੰਟੈਕਸਟ ਹੋਰ ਸੀ ਵੀ ਤੁਸੀਂ ਆਏ ਹੋ ਸੁੱਖ ਸਾਂਦ ਹੈ ਤੁਹਾਡੇ ਆਉਣ ਦਾ ਮਤਲਬ ਇਹ ਹੀ ਹੈ ਵੀ ਤੁਸੀਂ ਕਿਵੇਂ ਆਏ ਹੋ ਅਚਨਚੇਤ ਆ ਗਏ ਭਾਈ ਮਰਦਾਨਾ ਜੀ ਕਹਿੰਦੇ ਜੀ ਥੋੜ੍ਹੀ ਜਿਹੀ ਖਬਰ ਸੁਣੀ ਸੀ ਤੁਹਾਡੇ ਮਾਤਾ ਪਿਤਾ ਥੋੜ੍ਹੇ ਜਿਹੇ ਹੈਰਾਨ ਨੇ ਸੁਣਨ ਵਿੱਚ ਆਇਆ ਵੀ ਗੁਰੂ ਨਾਨਕ ਸਾਹਿਬ ਮਰਦ ਫਕੀਰ ਬਣਦਾ ਬੇਬੇ ਨਾਨਕੀ ਕਹਿੰਦੇ ਮਰਦਾਨਿਆ ਜੇ ਗੱਲ ਤੈਨੂੰ ਸਾਰੀ ਪਤਾ ਨਾ ਫਿਰ ਖੁੱਲ੍ਹ ਕੇ ਦੱਸ ਆਖੋ ਸਤਨਾਮ ਜੇ ਗੱਲ ਪਤਾ ਲੱਗ ਹੀ ਗਈ ਘਰੇ ਫਿਰ ਪਰਦੇ ਕਾਹਦੇ ਆ ਬੜੇ ਪਿਆਰ ਨਾਲ ਪੁੱਛਦੇ ਆ ਮਰਦਾਨਿਆ ਕੀ ਕੁਛ ਪਤਾ ਲੱਗਿਆ ਕਹਿੰਦੇ ਜੀ ਮਾਂ ਬਾਪ ਬੜੇ ਦੁਖੀ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਪੁੱਤ ਨੇ ਮੋਦੀ ਖਾਨਾ ਛੱਡਤਾ ਮੈਨੂੰ ਉਹਨਾਂ ਇੱਥੇ ਭੇਜਿਆ ਏ ਸ਼੍ਰੀ ਨਾਨਕ ਤਜ ਮੋਦੀ ਖਾਨਾ ਵੇਖ ਫਕੀਰ ਸਰੀਰ ਠਾਨਾ ਇਹ ਹੈਰਾਨ ਨੇ ਸੁਣ ਕੇ ਵੇਦੀ ਵੰਸ਼ ਵਾਲੇ ਸਾਰੇ ਹੀ ਮਾਪਿਆਂ ਦੇ ਸਮੇਤ ਵੀ ਗੁਰੂ ਸਾਹਿਬ ਫਕੀਰ ਬਣ ਗਏ ਸਾਧ ਬਣ ਗਏ ਸੁਣ ਕੇ ਭੈਣ ਨਾਨਕੀ ਜੀ ਦੀਆਂ ਅੱਖਾਂ 'ਚ ਹੰਝੂ ਆ ਗਏ ਛਮ ਛਮ ਨੀਰ ਵੱਲ ਉੱਠੇ ਭਾਈ ਮਰਦਾਨੇ ਨੇ ਵੇਖਿਆ ਵਿਹੜਾ ਖਾਲੀ ਆ ਬਾਬਾ ਸ੍ਰੀ ਚੰਦ ਇਕੱਲੇ ਘਰੇ ਨੇ ਨਾ ਬਾਬਾ ਲਖਮੀ ਦਾਸ ਅਤੇ ਨਾ ਭਰਜਾਈ ਜੀ ਘਰ ਨੇ ਹੈ ਹੀ ਨਹੀਂ ਇੱਥੇ ਇਹ ਵੀ ਚੁੱਪ ਚਾਪ ਬੈਠੇ ਆ ਸੋ ਸਮਾਂ ਸਮਾਪਤ ਹੈ ਜੀ ਭਾਈ ਮਰਦਾਨਾ ਜੀ ਦੇ ਨਾਲ ਬੇਬੇ ਨਾਨਕੀ ਵੱਡੇ ਭੈਣ ਜੀ ਦੀ ਗੁਫ਼ਤਗੂ ਹੋ ਰਹੀ ਹੈ ਚਾਹੁੰਦੀ ਨਹੀਂ ਸੀ ਭੈਣ ਨਾਨਕੀ ਵੀ ਇਹ ਖਬਰ ਪਿੰਡ ਜਾਵੇ ਪਰ ਜਦੋਂ ਪਿੰਡੋਂ ਹੀ ਚੱਲ ਕੇ ਆ ਗਏ ਪਤਾ ਕਰਨ ਵਾਸਤੇ ਕੀ ਕੁਛ ਹੋਣਾ ਅੱਜ ਤੋਂ ਬਾਅਦ ਜਿਹੜੇ ਇਹ ਪ੍ਰਸੰਗ ਨੇ ਬੜੇ ਵਿਲੱਖਣ ਹੋਣਗੇ ਅਚਰਜ ਦਾ ਭਰੇ ਹੋਣਗੇ ਬੜਾ ਹੋਰ ਜਿਹਾ ਵੇਗ ਹੋਏਗਾ ਹੁਣ ਤੱਕ ਆਪਾਂ ਪਰਿਵਾਰ ਦੀ ਗੱਲ ਸੁਣੀ ਸਾਰੀ ਵੀ ਸਤਿਗੁਰਾਂ ਦੇ ਪਰਿਵਾਰ 'ਚ ਕੀ ਬੀਤਦਾ ਰਿਹਾ ਕੀ ਖੇਡਾਂ ਮੱਝ ਵਰਤਾਉਂਦੇ ਰਹੇ ਹੁਣ ਪਰਿਵਾਰ ਤੋਂ ਅਲੱਗ ਅਤੇ ਹਟਣੀ ਕਥਾ ਆਰੰਭ ਸਤਿਗੁਰਾਂ ਦੀ ਕਿਰਪਾ ਨਾਲ ਕੱਲ੍ਹ ਦੇ ਦੀਵਾਨਾਂ 'ਚ ਹੋਏਗੀ ਅਤੇ ਆਨੰਦ ਮਾਣਾਂਗੇ ਵਾਹਿਗੁਰੂ ਵਾਹਿਗੁਰੂ।